ਚੱਕੋ ਭਾਈ ਪਰ ਲੱਗਾ ਬੜੇ ਸਕੂਨ ਨਾਲ ਲਵਾਈਆਂ ਯਾਰ ਬੜੇ ਸਕੂਨ ਨਾਲ ਲਵਾਈਆਂ ਉਹ ਕੇਲਾ ਥੋੜੇ ਹੋਰ ਰਗੜਦੀ ਹੋਰ ਰਗੜ ਦੋ ਉਹ ਤੰਗ ਕਰਦੀ ਕੋਈ ਨਹੀਂ ਨਹੀਂ ਤਾਂ ਪਾਕ ਬੱਚੇ ਖੋਤੇ ਹੁੰਦੇ ਨਾ ਬਹੁਤੇ ਭੁਰਕਦੇ ਹੁੰਦੇ ਬਹੁਤੇ ਭੁਰਕਦੇ ਹੁੰਦੇ ਉਹ ਪਹਿਲਾਂ ਖੋਤਾ ਸੀ ਉਹ ਕਾਬੂ ਹੀ ਨਹੀਂ ਕਰਦਾ हैं आ दो में ही आ गए तेन पिछले जिम्मे दे तैनूं याद करन दे उस तो पिछले ਵੇਖ ਪਤਾ ਬਾਕ खलो या कुछ नहीं करना मेरी नहीं लगे मोती मैं कहा यार दूर कड्डो लगे मेरे लगे निकली होवे ना कुड़ी छेती डिग जाती है बस उन कम हो गया चलो भाई करो बैठ जुत्ती पै गई नवीं तेनों अड्डी वाली कल कर लगे गल चुकना ये गल थोड़ी जी पैर घूम जाता इधरों उधर आगे ला लम उस्ताद जी टेंशन नहीं लेनी आ जी घूम रही है उन्नी घूम रही
ਪੈਰ ਵੀ ਫੁੱਲ ਘਸਿਆ ਹੈ ਟਾਈਮ ਨਾਲ ਵਾਲੀਆਂ 3 ਹਫ਼ਤੇ ਹੋ ਗਏ ਰੋਜ਼ ਮੈਂ ਫੇਰੇ ਮਾਰੀ ਦੇ। ਹੁਣ ਤਾਂ ਭਾਈ ਨੰਬਰ ਤੁਹਾਡੇ ਕੋਲ ਆ ਗਿਆ ਮੇਰਾ। ਆ ਨੰਬਰ ਤੇ ਆ ਗਿਆ। ਹੁਣ ਕਿਲੋ ਬੇਫਿਕਰ ਉਮਰ ਉਹਦਾ ਵੀ ਆ। ਅਸੀਂ ਬੜਾ 2 ਘੰਟੇ ਲਾੜੇ ਗਏ ਸੀ ਪਹਿਲਾਂ ਛੁੱਟੀ ਇੱਕ ਨਹੀਂ ਕੀਤੀ ਹੈਗੀ। ਪੈਰ ਕਰਨੀ ਗੱਲ ਨਹੀਂ ਪੈਰ ਬਾਹਰਲੇ ਮੈਨੂੰ ਘਸਿਆ ਪਿਆ ਸਾਡੀ ਤੇ ਮੈਂ ਕਹਿੰਦਾ ਨਾ ਹੀ ਛਿੱਲਾਂ ਮੈਂ। ਇਦਾਂ ਬਸ ਯਾਰ बस कर्मा लिए छोड़ो उस्ताद जी। चुक लो पैर सही छड़ दो थोड़ा लग गया तो पा
ਅੰਦਰ ਬੰਨੇ ਪੈਰ ਨੌ ਨਹੀਂ ਹੈਗੇ ਅੰਦਰ ਤੇਲ ਪਾ ਦੀ ਯਾਰ ਪੈਰਾਂ 'ਚ ਨੌ ਵੀ ਨਹੀਂ ਹੈਗੇ ਭਾਜੀ ਪਰਲੇ ਬਣਾਓ ਰੋਹਿਤ ਸਾਜੀ ਲਿਆਓ ਉਹਨੂੰ ਠੀਕ ਆ